ਨਾਟੋ ਦੇਸ਼ਾਂ ਦੇ 30 ਮੈਂਬਰਾਂ ਵੱਲੋਂ ਆਪਣੀ ਸੰਸਦ ਵਿੱਚ ਇਸ ਦੀ ਰਸਮੀ ਪ੍ਰਵਾਨਗੀ ਲੈਣੀ ਹੋਵੇਗੀ। ਨਾਟੋ ਸੰਗਠਨ ਦੇ ਵੱਲੋਂ ਇਸ ਕਾਰਵਾਈ ਬਾਰੇ ਬੋਲਦਿਆਂ ਹੋਇਆ ਨਾਟੋ ਦੇ ਸਕੱਤਰ ਜਨਰਲ ਜੇਮਸ ਸਟੋਲਟਨਬਰਗ ਨੇ ਇਸ ਤੋਂ ਫਿਨਲੈਂਡ, ਸਵੀਡਨ ਅਤੇ ਨਾਲ ਹੀ ਨਾਟੋ ਸੰਗਠਨ ਦੀ ਸਾਂਝੀ ਸੁਰੱਖਿਆ ਲਈ ਇੱਕ ਇਤਿਹਾਸਿਕ ਪਲ ਕਰਾਰ ਦਿੱਤਾ ਹੈ। ਅਮਰੀਕਾ ਨੇ ਵੀ ਇਸ ਦਾ ਸਵਾਗਤ ਕੀਤਾ ਹੈ। ਅਮਰੀਕਾ ਦੇ ਰਾਜਦੂਤ ਜੂਲੀਅਨ ਸਮਿਥ ਨੇ ਆਪਣੇ ਬਿਆਨ ਵਿੱਚ ਕੀ ਕੁਝ ਕਿਹਾ ਤੁਹਾਨੂੰ ਸੁਣਾਉਂਦੇ ਹਾਂ। Today was a really big day here at NATO headquarters. All 30 permanent representatives gathered around the table with the foreign ministers from Sweden and Finland to finally sign the accession protocol. What this means is that Sweden and Finland are now officially invitees and they can join all NATO meetings as such. In the coming weeks, all 30 allies will now ratify the agreement in their parliament, or in our case in Congress, and soon the two countries will become full-fledged members of the alliance. Stay tuned and we'll keep you updated as Sweden and Finland move towards full membership. न्यूयॉर्क सिटी ਦੇ ਵਿੱਚ ਹਮੇਸ਼ਾ ਹੀ ਗੈਰ ਕਾਨੂੰਨੀ ਗਨ ਕਲਚਰ ਕਾਫੀ ਹਾਵੀ ਰਹਿੰਦਾ ਹੈ। 4 ਜੁਲਾਈ ਨੂੰ ਅਮਰੀਕਾ ਦੇ ਆਜ਼ਾਦੀ ਦਿਹਾੜੇ ਵਾਲੇ ਵੀਕਐਂਡ ਉੱਤੇ ਜਦ ਲੋਕ ਜਸ਼ਨ ਮਨਾਉਣ ਦੇ ਵਿੱਚ ਲੱਗੇ ਹੋਏ ਸਨ, ਉਦੋਂ ਵੱਖ-ਵੱਖ ਥਾਵਾਂ ਉੱਤੇ ਗੋਲੀਬਾਰੀ ਦੀਆਂ ਕਈ ਘਟਨਾਵਾਂ ਵਾਪਰੀਆਂ। ਇਸ ਵੀਕਐਂਡ ਉੱਤੇ ਨਿਊਯਾਰਕ ਸਿਟੀ ਦੇ ਵਿੱਚ 21 ਗੋਲੀਬਾਰੀ ਦੀਆਂ ਘਟਨਾਵਾਂ ਵਾਪਰੀਆਂ, ਜਿਸ ਦੇ ਵਿੱਚ 52 ਲੋਕ ਜ਼ਖਮੀ ਵੀ ਹੋਏ, ਜਦਕਿ 3 ਲੋਕਾਂ ਦੀ ਮੌਤ ਵੀ ਹੋ ਗਈ। ਦੱਸਣਯੋਗ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਇਹ ਘਟਨਾਵਾਂ ਜ਼ਿਆਦਾ ਵਾਪਰੀਆਂ ਨੇ। ਆਓ ਦੇਖਦੇ ਹਾਂ ਇਸ ਬਾਰੇ ਨਿਊਯਾਰਕ ਤੋਂ ਸਾਡੀ ਖਾਸ ਰਿਪੋਰਟ। ਨਿਊਯਾਰਕ ਸਿਟੀ ਦੇ ਵਿੱਚ ਕੋਈ ਹਫ਼ਤਾ ਐਸਾ ਨਹੀਂ ਜਾਂਦਾ ਜਦੋਂ ਗੋਲੀਬਾਰੀ ਦੀਆਂ ਘਟਨਾਵਾਂ ਨਾ ਹੋਣ, ਕਿਉਂਕਿ ਉਸ ਬੇਲ ਰਿਫਾਰਮ ਅਨੁਸਾਰ ਕੋਈ ਵੀ ਅਪਰਾਧੀ ਜੋ ਬਹੁਤ ਵੱਡਾ ਕ੍ਰਾਈਮ ਨਹੀਂ ਕਰਦਾ, ਉਸ ਨੂੰ ਬਹੁਤ ਜਲਦੀ ਅਦਾਲਤਾਂ ਦੇ ਵੱਲੋਂ ਜਾਂ ਵੈਸੇ ਹੀ ਜੇਲ੍ਹ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਆਪਣੀ ਤਰੀਕ ਆ ਕੇ ਭੁਗਤ ਜਾਵੀਂ। ਇਸ ਦੇ ਕਾਰਨ ਛੋਟੇ-ਛੋਟੇ ਅਪਰਾਧ ਕਰਨ ਵਾਲੇ ਉਹਨਾਂ ਦਾ ਹੌਸਲਾ ਬਹੁਤ ਜ਼ਿਆਦਾ ਵੱਧ ਗਿਆ ਹੈ ਅਤੇ ਉਹ ਬੇਖੌਫ ਹੋ ਕੇ ਅਪਰਾਧ ਕਰ ਰਹੇ ਹਨ ਕਿ ਉਹਨਾਂ ਨੂੰ ਇੱਕ ਅੱਧਾ ਦਿਨ ਜੇਲ੍ਹ ਵਿੱਚ ਰਹਿਣਾ ਪੈ ਵੀ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ। ਇਹ ਜੋ 4 ਜੁਲਾਈ ਦਾ ਵੀਕਐਂਡ ਕਿਹਾ ਜਾਂਦਾ ਹੈ, ਸ਼ੁੱਕਰਵਾਰ ਤੋਂ ਲੈ ਕੇ ਸੋਮਵਾਰ ਦੀ ਸ਼ਾਮ ਤੱਕ 50 ਤੋਂ ਉੱਪਰ ਲੋਕ ਜ਼ਖਮੀ ਹੋ ਚੁੱਕੇ ਹਨ। 21 ਜਗ੍ਹਾ ਦੇ ਉੱਤੇ ਗੋਲੀ ਦੀਆਂ ਘਟਨਾਵਾਂ ਹੋਈਆਂ, 3 ਲੋਕ ਮਰ ਚੁੱਕੇ ਹਨ। ਪਿਛਲੇ ਸਾਲ ਨਾਲੋਂ ਇਹ 62.5% ਵਾਧਾ ਦਰਜ ਕੀਤਾ ਗਿਆ 4 ਜੁਲਾਈ ਵੀਕਐਂਡ ਦੇ ਉੱਤੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ। ਪੁਲਿਸ ਵੱਲੋਂ ਭਾਵੇਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਉੱਤੇ ਕਾਬੂ ਪਾਇਆ ਜਾਵੇ, ਪਰੰਤੂ ਇਹ ਕਾਬੂ ਦੇ ਵਿੱਚ ਨਹੀਂ ਆ ਰਹੀਆਂ। ਯਾਦ ਰਹੇ, ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਚੋਰੀ ਕੀਤੀਆਂ ਹੋਈਆਂ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਖਰੀਦ ਕੇ ਨਿਊਯਾਰਕ ਦੇ ਵਿੱਚ ਸਮਗਲ ਕੀਤੀਆਂ ਗਈਆਂ ਗੰਨਾਂ ਹੀ ਯੂਜ਼ ਕੀਤੀਆਂ ਜਾਂਦੀਆਂ ਹਨ। ਪਰੰਤੂ ਨਵਾਂ ਜੋ ਇੱਕ ਹੋਰ ਟ੍ਰੈਂਡ ਚੱਲਿਆ ਹੈ ਕਿ ਕੱਲ੍ਹ ਪੁਰਜੇ ਖਰੀਦ ਕੇ ਗੋਲੀਬਾਰੀ ਕਰਨ ਵਾਲੇ ਬੰਦੂਕ ਬਣਾਉਂਦੇ ਹਨ ਜਾਂ ਪਿਸਟਲ ਬਣਾਉਂਦੇ ਹਨ ਅਤੇ ਉਸ ਦੇ ਨਾਲ ਫਿਰ ਉਹ ਗੋਲੀਬਾਰੀ ਕਰਦੇ ਹਨ। ਭਾਵੇਂ ਨਿਊਯਾਰਕ ਦੇ ਗਵਰਨਰ ਵੱਲੋਂ ਬਹੁਤ ਸਾਰੇ ਗਨ ਰਿਫਾਰਮ ਦੇ ਕਾਨੂੰਨ ਪਾਸ ਕੀਤੇ ਜਾ ਚੁੱਕੇ ਹਨ, ਪਰੰਤੂ ਉਹ ਸਾਰੇ ਕਾਨੂੰਨ ਜੋ ਹਨ ਉਹ ਉਹਨਾਂ ਦੇ ਉੱਤੇ ਹੀ ਲਾਗੂ ਹੁੰਦੇ ਹਨ ਜਿਹੜੇ ਕਾਨੂੰਨੀ ਤੌਰ ਦੇ ਉੱਤੇ ਗਨ ਖਰੀਦਣਗੇ। ਇਸ ਲਈ ਇਹਨਾਂ ਗੋਲੀਬਾਰੀ ਦੀਆਂ ਘਟਨਾਵਾਂ ਦੇ ਉੱਤੇ ਕੋਈ ਅਸਰ ਪੈਣ ਦੀ ਸੰਭਾਵਨਾ ਨੇੜਲੇ ਭਵਿੱਖ ਦੇ ਵਿੱਚ ਦਿਖਾਈ ਨਹੀਂ ਦਿੰਦੀ। ਬਹੁਤ ਸਾਰੇ ਲੋਕ ਰੋਜ਼ਾਨਾ ਗੋਲੀਬਾਰੀ ਦੀਆਂ ਘਟਨਾਵਾਂ ਦਾ ਸ਼ਿਕਾਰ ਹੁੰਦੇ ਰਹਿੰਦੇ ਹਨ, ਪਰੰਤੂ ਆਲਬਨੀ ਦੇ ਵਿੱਚ ਰਾਜਨੀਤਿਕ ਲੋਕ ਇਸ ਗੱਲ ਦੀ ਪਰਵਾਹ ਨਹੀਂ ਕਰ ਰਹੇ। ਭਾਵੇਂ ਮੇਅਰ ਐਰਿਕ ਐਡਮ ਵੱਲੋਂ ਇਸ ਗੱਲ ਦੇ ਉੱਤੇ ਖੁਸ਼ੀ ਜ਼ਾਹਰ ਕੀਤੀ ਗਈ ਕਿ ਪਿਛਲੇ 12 ਹਫ਼ਤਿਆਂ ਦਾ ਦੇਖਿਆ ਜਾਵੇ ਤਾਂ ਕ੍ਰਾਈਮ ਰੇਟ ਹੇਠਾਂ ਵੱਲ ਨੂੰ ਆਇਆ ਹੈ, ਪਰੰਤੂ ਅਗਰ ਸਿਰਫ ਇਸ 4 ਜੁਲਾਈ ਦੇ ਵੀਕਐਂਡ ਨੂੰ ਦੇਖੀਏ ਤਾਂ ਇਸ ਦੇ ਵਿੱਚ ਬਹੁਤ ਜ਼ਿਆਦਾ ਗੋਲੀਬਾਰੀ ਦੀਆਂ ਅਤੇ ਕ੍ਰਾਈਮ ਦੀਆਂ ਘਟਨਾਵਾਂ ਹੋਈਆਂ ਹਨ। ਮੇਅਰ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਨੂੰ ਮਦਦ ਦੀ ਲੋੜ ਹੈ, ਕਿਉਂਕਿ ਪੁਲਿਸ ਵੱਲੋਂ ਜਿਸ ਅਪਰਾਧੀ ਨੂੰ ਫੜਿਆ ਜਾਂਦਾ ਹੈ ਉਹ ਦੂਸਰੇ ਦਿਨ ਬਾਹਰ ਸੜਕ ਦੇ ਉੱਤੇ ਦੁਬਾਰਾ ਜੁਰਮ ਕਰ ਰਿਹਾ ਹੁੰਦਾ ਹੈ ਅਤੇ ਇਸ ਗੱਲ ਦਾ ਕੋਈ ਨਾ ਕੋਈ ਹੱਲ ਲੱਭਣਾ ਜ਼ਰੂਰੀ ਹੈ। ਪਰੰਤੂ ਇਸ ਦਾ ਹੱਲ ਕੌਣ ਲੱਭੇਗਾ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਰੰਤੂ ਜੁਰਮ ਜਿਸ ਤਰ੍ਹਾਂ ਵੱਧ ਰਿਹਾ ਹੈ, ਲੋਕ ਇਸ ਤੋਂ ਬਹੁਤ ਡਰ ਰਹੇ ਹਨ। ਭਾਵੇਂ ਮੇਅਰ ਵੱਲੋਂ ਇਹ ਕਿਹਾ ਗਿਆ ਕਿ ਜੁਰਮ ਸਾਰੇ ਅਮਰੀਕਾ ਦੀ ਵੱਡੀ ਸਮੱਸਿਆ ਹੈ, ਪਰੰਤੂ
ਦੇਖਣ ਵਿੱਚ ਇਹ ਆ ਰਿਹਾ ਹੈ ਕਿ ਨਿਊਯਾਰਕ ਦੇ ਵਾਸਤੇ ਇਹ ਸਮੱਸਿਆ ਹਰ ਦਿਨ, ਹਰ ਪਲ ਅਤੇ ਹਰ ਰੋਜ਼ ਇਸੇ ਤਰ੍ਹਾਂ ਦੀ ਵੱਧਦੀ ਜਾ ਰਹੀ ਹੈ ਔਰ ਇਹ ਕਦੋਂ ਖਤਮ ਹੋਗੀ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਮੇਅਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਸ ਜੁਰਮ ਕਰਨ ਵਾਲੇ ਨੂੰ ਅੱਜ ਫੜਦੇ ਹਨ, ਅਗਲੇ ਦਿਨ ਉਹ ਵਾਪਸ ਸੜਕ ਦੇ ਉੱਤੇ ਖੁੱਲ੍ਹਾ ਘੁੰਮ ਰਿਹਾ ਹੁੰਦਾ ਹੈ। ਇਸ ਦੇ ਲਈ ਵੀ ਉਹ ਮਦਦ ਚਾਹੁੰਦੇ ਹਨ, ਪਰੰਤੂ ਐਲਬਨੀ ਵੱਲੋਂ ਉਹਨਾਂ ਨੂੰ ਕੋਈ ਮਦਦ ਅਜੇ ਤੱਕ ਨਹੀਂ ਆਈ। ਦੇਖਣ ਵਾਲੇ ਵਕਤ ਦੇ ਵਿੱਚ ਹੀ ਪਤਾ ਲੱਗੇਗਾ ਕਿ ਇੰਨੇ ਖੁੱਲ੍ਹੇ ਕਾਨੂੰਨ ਜੋ ਜੁਰਮ ਕਰਨ ਵਾਲਿਆਂ ਨੂੰ ਬਾਹਰ ਕੱਢਦੇ ਹਨ ਅਤੇ ਮੇਅਰ ਜੁਰਮ ਰੋਕਣਾ ਚਾਹੁੰਦੇ ਹਨ, ਇਸ ਚੂਹੇ ਬਿੱਲੀ ਦੇ ਖੇਲ ਦੇ ਵਿੱਚ ਅੰਤ ਕੀ ਹੋਏਗਾ। ਕੀ ਨਿਊਯਾਰਕ ਸਿਟੀ ਦੇ ਵਿੱਚ ਜੁਰਮ ਖਤਮ ਹੋਏਗਾ ਜਾਂ ਨਹੀਂ, ਜਾਂ ਘਟੇਗਾ ਜਾਂ ਨਹੀਂ, ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਗੁਰਿੰਦਰ ਰੋਠੀ, PTC ਨਿਊਜ਼ ਲਈ ਨਿਊਯਾਰਕ ਤੋਂ। ब्रेक तो बाद एक बार फिर तो आप सबका स्वागत है। अमरीका का आजादी दिहाड़ा पूरे अमरीका दे विच बहुत ही उत्साह दे नाल मनाया गया। इस मौके लोग कई थावां उत्ते कीती जा रही आतिशबाजी दा आनंद माणदे होए नजर आए। कैलीफोर्निया सूबे दी फ्रेजनो काउंटी दे क्लोविस शहर विच अजिहा ही नज़ारा वेखण नूं मिलिया, जिथे वड्डे पद्धर उत्ते आतिशबाजी शो दा प्रबंध कीता गया अते हज़ारां दी गिणती दे विच लोग आतिशबाजी दा आनंद माणन लई इत्थे पुजे भी सन। ਇਹ ਤਸਵੀਰਾਂ ਨੇ ਕੈਲੀਫੋਰਨੀਆ ਸੂਬੇ ਦੇ ਕਲੋਵਿਸ ਸ਼ਹਿਰ ਵਿਖੇ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕੀਤੀ ਗਈ ਆਤਿਸ਼ਬਾਜ਼ੀ ਦੀਆਂ। ਆਜ਼ਾਦੀ ਦਿਹਾੜੇ ਦੇ ਮੌਕੇ ਤੇ ਬੁਕਾਨਨ ਹਾਈ ਸਕੂਲ ਦੇ ਖੇਡ ਮੈਦਾਨ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ, ਜਿਨ੍ਹਾਂ ਵਿੱਚ ਵੱਡੀ ਗਿਣਤੀ ਭਾਰਤੀ ਭਾਈਚਾਰੇ ਦੇ ਲੋਕਾਂ ਦੀ ਵੀ ਸੀ, ਆਪਣੇ ਪਰਿਵਾਰਾਂ ਸਮੇਤ ਇਸ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਲਈ ਪੁੱਜੇ ਸਨ। ਬੱਚਿਆਂ ਦੇ ਹੱਥਾਂ ਵਿੱਚ ਰੰਗ ਬਰੰਗੀ ਰੋਸ਼ਨੀਆਂ ਵਾਲੇ ਖਿਡੌਣੇ ਸਨ, ਜੋ ਖੇਡ ਮੈਦਾਨ ਵਿੱਚ ਵੱਖਰਾ ਹੀ ਨਜ਼ਾਰਾ ਪੇਸ਼ ਕਰ ਰਹੇ ਸੀ। ਹਨੇਰਾ ਹੁੰਦੇ ਹੀ ਸ਼ੁਰੂ ਹੋਇਆ ਆਤਿਸ਼ਬਾਜ਼ੀ ਦਾ ਦੌਰ, ਜਿਸ ਦਾ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ। ਇਸ ਦੌਰਾਨ ਤਰ੍ਹਾਂ ਤਰ੍ਹਾਂ ਦੀ ਆਤਿਸ਼ਬਾਜ਼ੀ ਨੇ ਆਸਮਾਨ ਨੂੰ ਰੋਸ਼ਨੀਆਂ ਨਾਲ ਭਰ ਦਿੱਤਾ ਅਤੇ ਆਤਿਸ਼ਬਾਜ਼ੀ ਦੀਆਂ ਰੰਗ ਬਰੰਗੀਆਂ ਰੋਸ਼ਨੀਆਂ ਵੇਖ ਕੇ ਲੋਕ ਬਹੁਤ ਉਤਸ਼ਾਹਿਤ ਨਜ਼ਰ ਆ ਰਹੇ ਸਨ। ਇੱਥੇ ਦੱਸਣਯੋਗ ਹੈ ਕਿ ਅਮਰੀਕਾ ਵਿੱਚ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕਈ ਤਰ੍ਹਾਂ ਦੇ ਸਮਾਗਮਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਹਰ ਸ਼ਹਿਰ ਵਿੱਚ ਆਤਿਸ਼ਬਾਜ਼ੀ ਦਾ ਪ੍ਰਦਰਸ਼ਨ ਲੋਕਾਂ ਦੀ ਖਿੱਚ ਦਾ ਕੇਂਦਰ ਬਣਦਾ ਹੈ। ਭਾਜੀ ਆਪਾਂ ਘੱਟੋ ਘੱਟ 26 ਮਾਈਲਾਂ ਤੋਂ ਆਏ ਇੱਥੇ ਕਲੋਵਿਸ ਫ੍ਰਿਜਨੋ ਤੋਂ, ਤੇ ਇੱਥੇ ਦੁਨੀਆ ਵੇਖ ਕੇ ਮਜ਼ਾ ਆ ਰਿਹਾ। ਤੇ ਇੱਥੋਂ ਦਾ ਸੁਣਿਆ ਕਿ ਕਲੋਵਿਸ ਦਾ ਫਾਇਰਵਰਕ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਆ, ਤੇ ਆਪਾਂ ਖੂਬ ਇੰਜੋਏ ਕਰ ਰਹੇ ਹਾਂ ਆਪਣੀ ਫੈਮਿਲੀ ਦੇ ਨਾਲ ਮੇਰੇ ਫਰੈਂਡ ਸਰਕਲ ਆਏ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਮੈਨੂੰ ਬਹੁਤ ਅੱਛਾ ਲੱਗ ਗਿਆ। ਇਟਸ ਵੈਰੀ ਗੁੱਡ ਹੇਅਰ ਗੈਦਰਿੰਗ ਹੈ, ਬਹੁਤ ਅੱਛਾ ਲੱਗ ਰਿਹਾ ਇੱਥੇ ਆਣ ਕੇ। ਵੈਰੀ ਗੁੱਡ। ਹਾਂਜੀ, ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਅੱਛਾ ਲੱਗਾ ਜੀ। ਹੈਪੀ ਇੰਡੀਪੈਂਡੈਂਸ ਡੇ ਟੂ ਆਲ ਆਫ ਮਾਈ USA ਫਰੈਂਡਸ ਐਂਡ ਅਮਰੀਕਨ ਐਂਡ ਇੰਡੀਅਨ ਫਰੈਂਡਸ, ਬਿਕੋਜ਼ ਟੁਡੇ 4 ਜੁਲਾਈ ਹੈ, ਇੰਡੀਪੈਂਡੈਂਸ ਡੇ ਮਨਾ ਰਹੇ ਹਾਂ ਆਪਾਂ ਅਮਰੀਕਾ ਦਾ। ਸੋ ਆਪਾਂ 80 ਮਾਈਲ ਤੋਂ ਆਏ ਹਾਂ, ਇੱਥੇ ਇੰਜੋਏ ਕਰ ਰਹੇ ਹਾਂ ਮਤਲਬ ਫੈਮਿਲੀ ਨਾਲ। ਇੱਦਾਂ ਦਾ ਸੀਨ ਆਪਾਂ ਨੇ ਬਹੁਤ ਸਾਲ ਬਾਅਦ ਵੇਖਿਆ ਜੀ। नमस्ते जी, पहले सबको हैप्पी इंडिपेंडेंस डे टू ऑल ऑफ US एंड इन इंडिया। 4 जुलाई सेलिब्रेट करना है। हमने बहुत सुना था कि यहाँ पे 4 जुलाई का बहुत अच्छा सेलिब्रेशन होता है इंडिपेंडेंस डे का। फायरवर्क्स होने हैं। हाँ जी, होने फायरवर्क्स होने हैं। ਅਸੀਂ वो इंजॉय करने आए हैं, देखने आए हैं। सुना बहुत है, तो फर्स्ट टाइम देखते हैं कैसा रहेगा एक्सपीरियंस, तो इंजॉय करेंगे। ਸੋ ਇੱਥੇ ਭਾਰਤੀ ਭਾਈਚਾਰਾ ਵੀ, ਹਰ ਭਾਈਚਾਰੇ ਦੇ ਲੋਕ ਇੱਥੇ ਆਏ ਨੇ ਜਿਹੜੇ ਫਾਇਰਵਰਕਸ ਦਾ ਇੰਜੋਏ ਕਰਨ ਆ ਰਹੇ ਨੇ। ਨਾਲ ਦੀ ਨਾਲ 4th ਆਫ ਜੁਲਾਈ ਦੀਆਂ ਇੰਡੀਪੈਂਡੈਂਸ ਡੇ ਦੀਆਂ ਆਪਸ 'ਚ ਔਰ ਦੂਸਰੇ ਲੋਕਾਂ ਨੂੰ ਵਧਾਈਆਂ ਦੇ ਰਹੇ ਨੇ। ਕੁਮਾਰ ਸਿੰਘ ਜੀ, PTC ਨਿਊਜ਼, ਕਲੋਵਿਸ, ਕੈਲੀਫੋਰਨੀਆ। ਅਮਰੀਕਾ ਦੇ ਆਜ਼ਾਦੀ ਦਿਹਾੜੇ ਵਾਲੇ ਦਿਨ ਲੋਕਾਂ ਵਿੱਚ ਕਾਫੀ ਉਤਸ਼ਾਹ ਹੁੰਦਾ ਹੈ। ਆਜ਼ਾਦੀ ਦਿਹਾੜੇ ਵਾਲੇ ਦਿਨ ਸਰਕਾਰੀ ਤੌਰ ਉਤੇ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਲੋਕ ਆਪਣੇ ਪਰਿਵਾਰਾਂ ਸਮੇਤ ਬੱਚਿਆਂ ਦੇ ਨਾਲ ਆਤਿਸ਼ਬਾਜ਼ੀ ਕਰਦੇ ਨੇ। ਇਹ ਤਸਵੀਰਾਂ ਵਾਸ਼ਿੰਗਟਨ ਸੂਬੇ ਦੇ ਸਨੋਮੈਸ਼ ਸ਼ਹਿਰ ਦੀਆਂ ਨੇ, ਜਿੱਥੇ ਲੋਕਾਂ ਨੇ ਆਪਣੇ ਪਰਿਵਾਰਾਂ ਸਮੇਤ ਇਸ ਆਜ਼ਾਦੀ ਦਿਹਾੜੇ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਹੈ। ਇਸ ਮੌਕੇ ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਪਟਾਕੇ ਚਲਾਏ ਅਤੇ ਨਾਲ ਹੀ ਰੌਣਕਾਂ ਵੀ ਲਗਾਈਆਂ। ਇਸ ਦੌਰਾਨ ਲੋਕਾਂ ਦੇ ਚਿਹਰਿਆਂ ਉੱਤੇ ਖੁਸ਼ੀ ਵੀ ਵੇਖਿਆ ਬਣਦੀ ਸੀ। ਛੋਟੇ ਬੱਚਿਆਂ ਤੋਂ ਲੈ ਕੇ ਹਰ ਉਮਰ ਦੇ ਲੋਕ ਪਟਾਕੇ ਚਲਾ ਰਹੇ ਸੀ। ਅਸਮਾਨ ਰੰਗ ਬਿਰੰਗੀ ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ। ਬਾਅਦ ਤੁਹਾਡੇ ਸਾਰਿਆਂ ਦਾ ਸਵਾਗਤ ਹੈ PTC ਨਾਰਥ ਅਮਰੀਕਾ ਨਿਊਜ਼ ਬੁਲੇਟਿਨ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ ਤੇ ਹੁਣ ਰੁਕ ਕਰਾਂਗੇ ਕੈਨੇਡਾ ਦੀਆਂ ਖਾਸ ਸਰਗਰਮੀਆਂ ਦਾ। ਕੈਨੇਡਾ ਦੀ ਡਿਪਟੀ ਪ੍ਰਾਈਮ ਮਿਨਿਸਟਰ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਬਰੈਂਪਟਨ ਦੇ ਦੌਰੇ ਤੇ ਸਨ, ਜਿੱਥੇ ਉਹਨਾਂ ਨੇ ਮਸ਼ਹੂਰ ਟਰੱਕਿੰਗ ਕੰਪਨੀ KGS ਟਰਾਂਸਪੋਰਟ ਦਾ ਦੌਰਾ ਕੀਤਾ। ਇਸ ਮੌਕੇ ਕ੍ਰਿਸਟੀਆ ਫਰੀਲੈਂਡ ਨੇ ਫੈਡਰਲ ਸਰਕਾਰ ਵੱਲੋਂ ਵੱਖ-ਵੱਖ ਖੇਤਰਾਂ ਦੇ ਵਿੱਚ ਕੀਤੇ ਜਾ ਰਹੇ ਨਿਵੇਸ਼ ਦੀ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਫੈਡਰਲ ਲਿਬਰਲ ਸਰਕਾਰ ਲਗਾਤਾਰ ਕੈਨੇਡੀਅਨਸ ਦੀ ਵਿੱਤੀ ਸਹਾਇਤਾ ਕਰਦੀ ਰਹੇਗੀ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਸਵਾਲ ਜਵਾਬ ਵੀ ਕੀਤੇ ਗਏ। Hi Minister, this is Jasleen from PTC Punjabi News Channel.
Looking at the cost of living and high inflation rate, recession fears are already growing across the country. Canadian Centre for Policy Alternatives did a study, and as per them, Bank of Canada's strategy of rapidly increasing the key interest rate will likely trigger a recession. So at what point should Canadians be concerned? I think it's really important for me to be honest with Canadians. And being honest with Canadians starts by saying no one has a crystal ball about where the economy is going to go. There are some very unpredictable global forces in play, which we don't control. You know, I can tell you, Vladimir Putin does not call me up when he makes his war plans, and the government of Canada is not in charge of how China is dealing with COVID. So there are some significant forces out there which our government is not responsible for. But what I can tell you is this. Of all the countries in the world, certainly of all the major industrial economies, there truly is no country better positioned to deal with the current economic challenges than Canada is. We are predicted by the IMF and the OECD to have the strongest rate of economic growth in the whole G7 this year and next year. That's a real strength going into a challenging time. I would also say to Canadians, you know, the institution whose job it is to bring inflation back under control is the Bank of Canada. The Bank of Canada has the mandate, it has the tools, and it has the expertise to do that. And I think we should all have confidence that the Bank of Canada will do its job. And then, you know, finally, what we all, I think, are working towards and hoping for is a soft landing. We've been through so much in the past 2+ years, right? We've been through COVID, we've been through lockdowns, we've been through the COVID recession when 3 million people lost their jobs. Now we're going through the reopening of the Canadian and the global economy, plus a war and the attendant high prices. So really, I think we need to think about this as kind of a single economic storm. And what we're all trying to do together is land the airplane of the Canadian economy and land it in a way that we see prices coming down, but stable growth and high levels of employment maintained. What economists talk about as a soft landing. And I really believe there is no country better positioned in the world, certainly no country in the G7 better positioned than Canada to achieve that soft landing. I do have a follow-up question, as my colleague mentioned about the gas tax reduction. So Ontario government recently announced the temporary gas tax reduction, but the experts are saying that gas tax cuts won't do much without the help from federals. So is government from federals? So is government planning on matching the tax reductions to help Canadians? So no action is off the table. We're looking at all possible policies, and we are aware, you know, the biggest affordability challenges for Canadians are the price of fuel and transport, the price of food, and housing. So we're looking at everything, and I would point out that when it comes to the carbon price, that is money which is going back into the pockets, into the bank accounts of Canadian families. All of us, family of 4 here in Ontario, we're going to get $745 back this year. That is really significant, and that in and of itself is a significant help with affordability. ਸੋ PTC ਨਾਰਥ ਅਮਰੀਕਾ ਨਿਊਜ਼ ਬੁਲੇਟਿਨ ਦੇ ਵਿੱਚ ਐਸਐਨ ਅੱਜ ਦੀਆਂ ਖਬਰਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਬਣੇ ਰਹੋ PTC ਨਿਊਜ਼ ਦੇ ਨਾਲ।